ਆ ਗੌਰ ਨਾਲ ਸ਼ੇਰ ਸੁਣਿਓ। ਆਂਦਾ ਸ਼ੀਰ ਸ਼ੌਕ ਆਇਆ ਸਾਨੂੰ ਯਾਰੀ ਲਾਣ ਦਾ ਤੇ ਲੋਕੀ ਪਾਗਲ ਪਾਗਲ ਕਹਿਣ ਲੱਗ ਪਏ। ਤੇ ਜਿਸ ਸ਼ਾਹ ਦੇ ਅਸੀਂ ਆਸ਼ਕ ਸਾਂ ਉਸ ਸ਼ਾਹ ਤੇ ਹੋਰ ਪੰਛੀ ਬਹਿਣ ਲੱਗ ਪਏ। ਤੇ ਕਾਵਾਂ ਲਾਲ ਡੇਰੇ ਵਿੱਚ ਕਮਾਦਾਂ ਮੋਰ ਬਣਿਆ ਤੇ ਬਹਿਣ ਲੱਗ ਪਏ। ਚੱਲ ਸਾਈ ਇਥੋਂ ਟੁਰ ਚਲੀਏ ਸਾਡੇ ਸੱਜਣ ਸਾਨੂੰ ਖੈਣ ਲੱਗ ਪਏ। ਆਂਦਾ ਕੋਈ ਖੋਖੇ ਬੰਦ ਕੀਤੇ ਤੇ ਜਿਨ੍ਹਾਂ ਨਾਲ ਅਸਾਂ ਲਾਈਆਂ ਉਹਨਾਂ ਗੈਰ ਪਸੰਦ ਕੀਤੇ। ਆ ਗੌਰ ਨਾਲ ਸ਼ੇਰ ਸੁਣਿਓ।